पता नहीं वीरा कितने गल नहीं सुनता एक तो चक लो। हेलो हेलो भाई जी कितने हो तुसी ले जांदे मेनू आके मैं कदों दी वेट करी आनी आ ਦੇਖੀ ਤੁਸੀਂ ਐਂ ਕਰਦੇ ਹੋ ਕਿੰਨਾ ਕਿੰਨਾ ਟਾਈਮ ਮੈਨੂੰ ਐਂ ਬਿਠਾਈ ਰੱਖਦੇ ਹੋ ਤੁਸੀਂ ਉਹ ਭਾਈ ਅੱਜ ਨਾ ਮੈਂ ਕੰਮ 'ਚ ਵਗ ਗਿਆ ਤੂੰ ਹੌਲੀ ਹੌਲੀ ਤੁਰਿਆ ਪਹੁੰਚ ਜਾਏਗੀ ਬਸ ਚੱਲ ਚੰਗਾ ਭਾਈ ਐਂ ਕਰਦੇ ਹੁੰਦੇ ਹਾਂ ਅੱਜ ਭਾਈ ਨਹੀਂ ਆਏ ਤੁਸੀਂ ਤੁਰੇ ਜਾਂਦੇ ਹੋ ਵੀਰੇ ਨੂੰ ਨਾ ਕੋਈ ਕੰਮ ਹੋ ਗਿਆ ਤਾਂ ਕਰਕੇ ਨਹੀਂ ਆਏ ਉਹ मैं भी घर बन नहीं जाना तुम मेरे नाल आ जाओ हाँ चलो ठीक है बना ली चाह दीदी तुम अज हाँ मैं तो पी भी नहीं है चाह अच्छा चल चल तू कि मैं पहुंच गई अज की दे नाल आई हां मैं तो थोड़े चाचे का मुंडा नहीं सुखी ओ ले आया सी भाई अपना अच्छा तू ओदे नाल चढ़ गई हां क्यों ਨੀ ਬਾਵਾ ਤੂੰ ਘਰੇ ਆ ਗਈ ਸਾਤ ਸਬੂਤ ਲੈ ਇਹ ਕਿਹੜੀ ਗੱਲ ਬਣੀ ਨਹੀਂ ਇਹ ਤਾਂ ਨਸ਼ੇ ਕਰਦਾ ਅੱਜ ਤਾਂ ਚੜ ਗਈ ਅੱਗੇ ਤਾਂ ਨਾ ਚੜੀ ਦੀਦੀ ਕਮਾਲ ਕਰੀ ਜਾਂਦੇ ਹੋ ਮੈਨੂੰ ਤਾਂ ਲੱਗਿਆ ਨਹੀਂ ਵੀ ਉਹ ਨਸ਼ੇ ਕਰਦਾ ਇੰਨਾ ਤਾਂ ਵਧੀਆ ਉਹ ਬੋਲਿਆ ਚੱਲਿਆ ਇਹ ਜੀ ਤਾਂ ਕੋਈ ਵੀ ਗੱਲ ਨਹੀਂ ਲੱਗੀ ਨਹੀਂ ਅੱਜ ਤਾਂ ਚੜ ਗਈ ਹੁਣ ਇਦੋਂ ਮੁੜ ਕੇ ਆਉਂਦਾ ਸੋਚ ਸਮਝ ਕੇ ਚੜੀ ਤੇ ਐ ਪਤਾ ਲੱਗੂ ਜਿੱਦੇ ਤੇਰਾ ਟੂਕਣਾ ਟੁੱਟਿਆ ਪਿਆ ਹੋਇਆ ਰਾਹ 'ਚ ਉਹ ਚੰਗਾ ਦੀਦੀ ਉਹੀ ਕਹੀ ਜਾਂਦੇ ਹੋ ਤੁਸੀਂ ਇਹ ਜੀ ਮੈਨੂੰ ਤਾਂ ਉਹ 'ਚ ਕੋਈ ਗੱਲ ਨਹੀਂ ਲੱਗੀ ਚੰਗਾ ਹੁਣ ਗੱਲਾਂ ਹੀ ਮਾਰੀ ਜਾਊਂਗੇ ਇੱਕ ਹੀ ਚਾਹ ਦੇ ਘੁੱਟ ਵੀ ਪਿਆਉਂਗੇ ਪੀਲਾ ਬਣੀ ਪਈ ਆ ਜਾ ਕੇ ਅੰਦਰ ਰਸੋਈ 'ਚ ਲੈ ਇਹ ਕਾਹਨੂੰ ਮੰਨਦੀ ਆ ਗੱਲ ਇਹ ਤਾਂ ਜਿੱਦਾਂ ਡੇਗੀ ਰਾਹ 'ਚ ਉਹਦੀ ਪਤਾ ਲੱਗੂ ਚੱਲ ਮੈਨੂੰ ਕੀ ਆ ਆਪਦੀ ਮਰਜ਼ੀ ਕਰ ਮੰਨੇ ਆਹ ਦੇਖ ਲੈ ਵਿਚਾਲੇ ਫੌੜਾ ਪਿਆ ਗਾ ਪਤਾ ਨਹੀਂ ਕਿੱਧਰ ਨੂੰ ਗਿਆ ਸਾਰਾ ਕੁਝ ਵਿਚਾਲੇ ਖਿਆਰ ਕੇ ਵਗ ਜਾਂਦਾ ਨਾ ਮੈਨੂੰ ਕੋਈ ਕੰਮ ਕਰਨ ਦਿੰਦਾ ਕਿ ਦੱਸ ਮੈਂ ਸਾਰਾ ਦਿਨ ਸਾਮਾ ਸਮਾਈ 'ਚ ਲੱਗੀ ਰਹਿੰਦੀ ਆ ਆ ਦੇਖ ਲਾ ਸਾਈਕਲ ਤਾਂ ਵਿਚਾਲੇ ਖੜਿਆ ਗਾ ਹੁਣ ਇਹਨੂੰ ਮੈਂ ਕਿਵੇਂ ਪਾਸੇ ਕਰਾਂ ਆ ਜਾਂਦੇ ਉਸੇ ਤੇ ਕਰਾਉਂਗੀ ਆ ਲੱਗਦਾ ਬਾਹਰ ਜਾ ਖੁੱਲ ਕੇ ਜਣੋਂ ਦੀ ਆ ਗਿਆ ਹੁੰਦਾ ਦੇ ਖੜ ਬੇ ਮੇਰੀ ਗੱਲ ਸੁਣ ਹਾਂ ਬੇ ਆ ਫੇਰ ਡੱਕ ਕੇ ਆ ਗਿਆ ਤੂੰ ਓ ਬੇਬੇ ਤਾਂ ਮੈਂ ਉਹੀ ਆ ਗਿਆ ਅੱਜ ਬੇ ਤੇਰਾ ਮੈਂ ਕਿੱਥੇ ਕਿੱਥੇ ਤੇਰੀ ਰਾਖੀ ਰੱਖਾਂ ਮੈਨੂੰ ਐਂ ਦੱਸ ਪਹਿਲਾਂ ਬੇ ਮੈਂ ਤਾਂ ਕਹਿੰਦੀ ਸੀ ਤੇਰਾ ਕੁਛ ਨਾ ਕੁਛ ਬਣ ਜੇ ਤੂੰ ਨਹੀਂ ਮੈਨੂੰ ਲੱਗਦਾ ਸੁਧਰ ਦਾ ਦੀਦਾ ਬੇਬੇ ਤੂੰ ਐ ਨਾ ਕਰਿਆ ਕਰ ਐ ਨਾ ਕਰਿਆ ਕਰ ਤੇਰੀ ਮੈਂ ਕੀ ਸਮਝਾਇਆ ਸੀ ਉਹਦੇ ਕਰ ਸਾਈਕਲ ਪਾਸੇ ਪਰੇ ਕਰ ਖੜਾ ਜਾਣਾ ਵਿਚਾਲੇ ਇਹਨੂੰ ਦੇਖੀ ਦੇਖੀ ਕਰਦਾ ਕਰਦਾ ਦੇਖੀ ਹੈ ਕੋਈ ਸੁਰਤ ਨਾ ਦੇ ਕਰਦੇ ਪਾਸੇ ਵੇ ਕਿਵੇਂ ਚੱਲ ਜਾਣ ਉੱਤੇ ਕਰਦੇ ਕਰ ਕਰਦੇ ਕਰਦੇ ਲਾਈ ਹੈਗੀ ਦੇ ਸਾਈਕਲ ਸੁਰਤ ਕੋਈ ਦੇਖ ਲੈ ਕੀ ਮੇਰੀ ਜ਼ਿੰਦਗੀ 'ਚ ਕੀ ਇਹਨੇ ਉਹ ਕਰ ਰੱਖਿਆਗਾ ਨਾ ਤਾਂ तेन कुछ बोली सी बे गल तेरे दसी पुत मेनू बे सुखी ਸੁਕੇ ਦੱਸੀ ਪੁੱਤ ਹਾਂ ਕਾ ਬੀ ਦੱਸ ਦੇ ਕਿਹੜਾ ਹੀ ਬੋਲ ਕੇ ਤੂੰ ਚੁੱਪ ਹੋ ਗਿਆ ਦੱਸੋ ਕੀ ਦੱਸ ਦੇ ਦੱਸੇ ਕਿਹੜਾ ਮੇਰੇ ਪੁੱਤ ਬਣ ਕੇ ਲੜ ਜੇ ਤੇ ਸੌਂ ਵੀ ਗਿਆ ਚੱਲ ਸ਼ੁਕਰ ਹੈ ਮਾਲਕ ਦਾ ਗੱਪ ਤਾਂ ਕਰ ਇਹ ਮਾਰਦਾ ਨਹੀਂ ਚੜਾ ਕੇ ਤਾਂ ਜ਼ਰੂਰ ਲੈ ਹੁਣ ਅੱਜ ਤਾਂ ਕੋਈ ਚੰਗਾ ਹੀ ਦਿਨ ਚੜਿਆ ਸੀ ਹੈ ਦੀਦੀ ਹਾਂ ਬੋਲ ਵੀਰ ਭਾਲਾ ਗੱਲ ਸੁਣੋ ਤੁਸੀਂ ਮੈਨੂੰ ਅੱਜ ਘਰੇ ਵੀ ਰੱਖ ਲਿਆ ਤੁਸੀਂ ਤਾਂ ਕਹਿੰਦੇ ਸੀ ਵੀ ਤੁਸੀਂ ਆਪਦੇ ਦਿਓਰ ਨਾਲ ਕੋਈ ਗੱਲ ਕੀਤੀ ਹੋਈ ਆ ਤੇ ਉਹਨਾਂ ਦੇ ਮੂੰਹ ਤੋਂ ਮੈਨੂੰ ਲੱਗਦਾ ਤਾਂ ਹੈ ਨਹੀਂ ਉਹ ਤਾਂ ਐਂ ਦੇ ਬਣਾ ਫਿਰਦਾ ਐ ਵੀ ਲੱਗਦਾ ਵੀਰ ਪਾ ਤੈਨੂੰ ਐਵੇਂ ਕੋ ਲੱਗਦਾ ਨਹੀਂ ਨਹੀਂ ਐਨੀ ਕਿ ਤਾਂ ਭੈਣੇ ਮੈਨੂੰ ਸਮਝ ਹੈਗੀ ਐ ਉਹ ਨਹੀਂ ਨਹੀਂ ਐ ਵੀ ਲੱਗਦਾ ਤੈਨੂੰ ਥੋੜਾ ਜਿਹਾ ਐ ਕਰਦਾ ਨਾ ਅਗਰ ਵੀ ਕਦੇ ਤੁਸੀਂ ਇਕੱਠੇ ਨਹੀਂ ਹੋਏ ਪਹਿਲਾਂ ਤਾਂ ਕਰਕੇ ਸੰਗਦਾ ਹੋਊਗਾ ਤੇ ਤੂੰ ਨਹੀਂ ਚੱਲ ਮੇਰੇ ਨਾਲ ਤਾਂ ਨਾ ਗੱਲ ਕਰੇ ਮੈਂ ਥੋੜੀ ਕਹਿ ਰਹੀ ਆ ਵੀ ਮੇਰੇ ਨਾਲ ਗੱਲਾਂ ਕਰੇ ਪਰ ਘੱਟੋ ਘੱਟ ਘਰ ਦੇ ਵਿੱਚ ਬੰਦੇ ਦਾ ਰਹਿਣ ਦੇ ਮਾਹੌਲ ਤੋਂ ਪਤਾ ਲੱਗ ਜਾਂਦਾ ਵੀ ਕਿਵੇਂ ਦਾ ਨਹੀਂ ਨਹੀਂ ਬਾਕੀ ਉਹਨੂੰ ਇਹ ਵੀ ਹੈਗਾ ਨਾ ਉਹਨੂੰ ਛੁੱਟੀਆਂ ਵਿਚਾਰੇ ਨੂੰ ਦੋ ਹੀ ਮਿਲਗਾ ਸੀ ਫਿਰ ਉੱਥੇ ਵੀ ਟੈਨਸ਼ਨ ਹੈਗੀ ਨਾ ਕੰਮ ਦੀ ਇੰਨੀ ਜ਼ਿੰਮੇਵਾਰੀ ਉਹਦੇ ਸਿਰ ਤੇ
ਚਲ ਹਾਂ ਇਹ ਵੀ ਹੋ ਸਕਦਾ ਵੀਰ ਪਰ ਤੂੰ ਵੀ ਨਾ ਪਹਿਲੇ ਦਿਨ ਤੋਂ ਬਾਹਰ ਹੀ ਬਹਿਣਾ ਹੈ ਐਵੇਂ ਤੂੰ ਨਾ ਇਹ ਗੱਲ ਸਾਰੀ ਸਾਡੇ ਸਿਰ ਤੇ ਛੱਡ ਦੇ ਤੇ ਤੂੰ ਕੋਈ ਟੈਨਸ਼ਨ ਨਾ ਲੈ ਆਉਂਦਾ ਫ੍ਰੀ ਰਹਿ ਨਾ ਨਾ ਮੈਨੂੰ ਤਾਂ ਕੀ ਟੈਨਸ਼ਨ ਆ ਤੁਹਾਡੇ ਹੁੰਦੇ ਮੈਂ ਤਾਂ ਉਹੀ ਪੁੱਛ ਲਿਆ ਜਿਹੜੀ ਗੱਲ ਮੈਨੂੰ ਲੱਗੀ ਓ ਰਣਦੀਪ ਹਾਂਜੀ ਓ ਚਾਹ ਲੈ ਕੇ ਆ ਕਰ ਦੋਨਾਂ ਨੇ ਤੁਹਾਨੂੰ ਦੋ ਗਲਾਸ ਲਿਆਉਣੇ ਆ ਜਾ ਵੀਰ ਪਰ ਚਾਹ ਬਣਾ ਕੇ ਆ ਤੇਰੇ ਬਾਈ ਗੋਲ ਮਾਰੀ ਜਾਂਦਾ ਲੈ ਕੇ ਆ ਜੀ ਹਾਂ ਨਾਲੇ ਹੁਣ ਨਾ ਕਾਸੇ ਗੱਲ ਦੀ ਸਰਦਾਰਦੀ ਕਰਨੀ ਚਲੋ ओ भाई क्यों तू मेनू बारी बारी ऐ कही जाना यारा जब मैं तेनू केरी ना करती ओ छोटे देख ला मैं तो तेरी फेरी दी गल करदा सीगा हैं बाकी तेरी मर्जी है नाले तेनू भी पता भाई अज मैं जानागा अज मेरी छुट्टी पूरी हो दो दिन छुट्टी दी सी नाले मैंने शाम नू तू चढ़ा के अज मैं जाना ओ एक दिन होर रह छोटे आ ले चाह पी ला एक दिन ता तू होर ला कुछ नहीं हुंदा परसों वग जी ओ भाई तेनू भी पता दो दिन की छुट्टी दीती सी हुण जाना मेरा जरूरी है ना मैनू जाना पऊगा अज ओ आए की हुंदा एक अद्धी छुट्टी ता बच ही जांदी हुंदी है इन्ना भी ना लालच कर जे एक दिन की तनखा कटा लेगा कोई फर्क नहीं पैंदा ओ तनखा की गल नहीं भाई तेनू भी पता वे नवी नवी जॉब लगी है ना नवी नवी गलबात चली है अजे अजे आपां इन्ना कर नहीं सकदे ओ ता तेरी गल ठीक है पर एक दिन ता रहना पऊगा तेनू मैनू कहया सी चार दिन की छुट्टी ले मैं चार दिन की छुट्टी मंगी सी ਉਹਨੇ ਫੇਰ ਵੀ ਮੈਨੂੰ ਦੋ ਦਿਨਾਂ ਦੀ ਮਸਾ ਛੁੱਟੀ ਦਿੱਤੀ ਸੀਗੀ ਹੁਣ ਮੈਨੂੰ ਅੱਜ ਜਾਣਾ ਪਊ ਮੈਨੂੰ ਤੂੰ ਚੜਾ ਕੇ ਆਇਆ ਜੱਤ ਨੇ ਅੱਜ ਨਹੀਂ ਮੈਂ ਤੈਨੂੰ ਚੜਾ ਕੇ ਆਉਣਾ ਅੱਜ ਤਾਂ ਤੈਨੂੰ ਰੱਖੂੰਗਾ ਮੈਂ ਤੈਨੂੰ ਬਸ ਤਾਂ ਕੋਈ ਗੱਲ ਨਹੀਂ ਚੜਾਇਆ ਹੂੰ ਮੈਂ ਕਹਿੰਦਾ ਸੀ ਤੂੰ ਅੱਜ ਦਾ ਦਿਨ ਰਹਿ ਪਾ ਉਹ ਬਾਈ ਕਿੱਥੇ ਸਰਦਾ ਤੈਨੂੰ ਵੀ ਪਤਾ ਮੈਂ ਤੇਰੇ ਪਹਿਲੇ ਬੋਲ ਤੇ ਭੱਜਿਆ ਆਇਆ ਨੇ ਨਵੀਂ ਨਵੀਂ ਜੌਬ ਲੱਗੀ ਆ ਤਾਂ ਮੈਨੂੰ ਜਾਣਾ ਪਊਗਾ ਜੀ ਉਹ ਜਾਣਾ ਤਾਂ ਪਊਗਾ ਫਿਰ ਤੇਰਾ ਇਹ ਵੀ ਕਿਹਦਾ ਫੋਨ ਚੱਕ ਲੈਂਦਾ ਗੱਲ ਕਰ ਲੈਂਦਾ ਤਾਂ ਬਾਈ ਫੋਨ ਆਈ ਜਾਂਦਾ ਉੱਥੋਂ ਚੱਲ मैं गल कर ला भाई कर ला भाई कर ला मैं आखी ना भी तू अज का दिन रह जा मेरी गल भी नहीं मनता जी एक दिन रात को पैनी आ भी तड़के तू सुनेहा बग जी माड़ा जा चल एक मिनट होल्ड रखी यार एक मिनट मनो तो फोन रुकी था नहीं यार मैं फोन कटी जाने जो बार बार ਕੋਈ ਅੱਜ ਤਾਂ ਆਉਣਾ ਯਾਰ ਮੈਂ ਬਾਈ ਕੋਲੇ ਬੈਠਾ ਗੱਲਾਂ ਇਹੀ ਕਰੀ ਜਾਂਦਾ ਸੀ ਅੱਜ ਆਉਣ ਦੀਆਂ ਠੀਕ ਹੈ ਮੈਂ ਆਖਿਆ ਬਾਈ ਨੂੰ ਮੈਂ ਬਾਈ ਮੈਂ ਅੱਜ ਜਾਣਾ ਹੈਗਾ ਮੇਰੀ ਛੁੱਟੀ ਪੂਰੀ ਹੋ ਗਈ ਦੋ ਦਿਨ ਦੀ ਛੁੱਟੀ ਦਿੱਤੀ ਸੀ ਉਹ ਮੈਨੂੰ ਆਉਣ ਨਹੀਂ ਦਿੰਦਾ ਕਹਿੰਦਾ ਅੱਜ ਤੂੰ ਜਾਣਾ ਨਹੀਂ ਕਹਿੰਦਾ ਕੱਲ ਨੂੰ ਜਾਣਾ ਯਾਰ ਤੂੰ ਤਾਂ ਆਪਦੀ ਜਿੱਦ ਕਰੀ ਜਾਂਦਾ ਅੱਜ ਮੈਂ ਆਵਾਂ ਕਿਵੇਂ ਬਾਈ ਦੇ ਉੱਤੋਂ ਦਿਓ ਆਉਣ ਨਹੀਂ ਦਿੰਦਾ ਮੈਨੂੰ ਯਾਰ ਤੂੰ ਤਾਂ ਆਪਦੀ ਹਿੰਟ ਕਰੀ ਜਾਂਦੇ ਅੱਜ ਤਾਂ ਨਹੀਂ ਫਿਰ ਮੈਂ ਆਉਂਦਾ ਯਾਰ ਬਾਈ ਆਉਣ ਨਹੀਂ ਦਿੰਦਾ ਹੁਣ ਮੈਂ ਕੀ ਕਹਾਂ ਉਹ ਕਹਿੰਦਾ ਕੱਲ ਨੂੰ ਜਾਣਾ ਫੋਨ ਕੱਟਦਾ ਐ ਗੁੱਸੇ ਹੁੰਦੇ ਆ ਥੋੜੀ ਯਾਰ ਹੁਣ ਬਾਈ ਨੂੰ ਕੀ ਕਹੀਏ ਯਾਰ ਹੁਣ ਮੈਂ ਤਾਂ ਵਿਚਾਲੇ ਫਸ ਗਿਆ ਨਾ ਇੱਧਰ ਦਾ ਨਾ ਉੱਧਰ ਦਾ ਨਾ ਮੈਨੂੰ ਦੱਸ ਹੁਣ ਕੀ ਕਹਿੰਦਾ ਕਾਹੋ ਉਹ ਉਹਦੇ ਨਾਲ ਤਾਂ ਮੈਂ ਤਾਂ ਗੱਲ ਕਰ ਲਈ ਮੈਂ ਤਾਂ ਬਥੇਰੀਆਂ ਮਿੰਟਾਂ ਕਰ ਲਈਆਂ ਉਹਦੀਆਂ ਅੱਛਾ ਉਹ ਕਹਿੰਦਾ ਮੈਂ ਤਾਂ ਹਜੇ ਕਰਾਉਣਾ ਨਹੀਂ ਪਿਆ ਕਹਿੰਦਾ ਮੈਂ ਤਾਂ ਹਜੇ ਸੈੱਟ ਹੋਊਂਗਾ ਪਹਿਲਾਂ ਫੇਰ ਕਰਾਉਂਗਾ ਲੈ ਇਹ ਸੈੱਟ ਹੋਣ ਵਾਲੀ ਕੀ ਗੱਲ ਹੈ ਉਧਰੋਂ ਅੱਜ ਮੈਨੂੰ ਵੀਰਪਾਲ ਪੁੱਛਦੀ ਸੀ ਵੀ ਉਹ ਐਂਜੇ ਕਿਉਂ ਫਿਰਦਾ ਭਈ ਨਾਲੇ ਤਾਂ ਮੈਂ ਮੇਰੀ ਮਾਂ ਉਹ ਕਰੂਗੀ ਵੀ ਵਿਚਾਰੀ ਨੂੰ ਉਹਨੂੰ ਐਡੀ ਵੱਡੀ ਆਸ ਲਾਤੀ ਵੀ ਵੀਰਪਾਲ ਨੂੰ ਮੈਂ ਆਪਦੇ ਘਰੇ ਲਿਆਉਂਗੀ ਤੇ ਫਿਰ ਮੇਰੇ ਨਾਲ ਤਾਂ ਸਾਰਾ ਨਾਸਾ ਤੇ ਪਾਣੀ ਫੇਰਤਾ ਨਾਲੇ ਮੇਰੀ ਮਾਂ ਦੇ ਨਾਲ ਤੇ ਹੁਣ ਮੈਂ ਉਹਨਾਂ ਨੂੰ ਕੀ ਮੂੰਹ ਦਿਖਾਉਂਗੀ ਕੱਲ ਨੂੰ ਰਿਸ਼ਤੇਦਾਰਾਂ ਚ ਨਾਲੇ ਸਾਡੇ ਨਾਲ ਚ ਓਏ ਯਾਰ ਤੂੰ ਹੁਣ ਮੂੰਹ ਤਾਂ ਮੈਨੂੰ ਪਤਾ ਵੀ ਕੀ ਦਿਖਾਏਂਗੀ ਹੁਣ ਫਿਰ ਮੈਂ ਵੀ ਕੀ ਕਰਾਂ ਕੀ ਪਤਾ ਉਹਦੀ ਵੀ ਕੋਈ ਮਜਬੂਰੀ ਹੋ ਸਕਦੀ ਹੈ ਹੁਣ ਤਾਂ ਤੂੰ ਆਪਦੇ ਭਰਾ ਦਾ ਪੱਖ ਕਰੀ ਜਾਂਦਾ ਉਹਦੀ ਮਜਬੂਰੀ ਹੋਊਗੀ ਕਿਉਂਕਿ ਉਹ ਤੇਰਾ ਭਰਾ ਹੈ ਫਿਰ ਤੂੰ ਹੁਣ ਮੇਰੀ ਭੈਣ ਬਾਰੇ ਤਾਂ ਨਹੀਂ ਸੋਚਦਾ ਨਾ ਹਾਂ ਮੇਰੇ ਰਿਸ਼ਤੇਦਾਰਾਂ ਬਾਰੇ ਉਹ ਮੈਂ ਤਾਂ ਉਹਦੀਆਂ ਬਥੇਰੀਆਂ ਮਿੰਟਾਂ ਕਰ ਲਵਾਂਗਾ ਕੀ ਪਤਾ ਉਹਦੀ ਵੀ ਕੋਈ ਮਜਬੂਰੀ ਹੋ ਸਕਦੀ ਹੈ ਨਾ ਤੂੰ ਤਾਂ ਉਹਦੇ ਭਰਾ ਦਾ ਪੱਖ ਲੈ ਕੇ ਬਹਿ ਗਿਆ ਉਹਦੀ ਵੀ ਕੋਈ ਮਜਬੂਰੀ ਹੋ ਸਕਦੀ ਹੈ ਫਿਰ ਤੂੰ ਮੇਰੀ ਭੈਣ ਤੇ ਮੇਰੀ ਮਾਂ ਤੇ ਸਾਡੇ ਬਾਰੇ ਤਾਂ ਨਹੀਂ ਸੋਚਿਆ ਤਿੰਨਾਂ ਬਾਰੇ ਹੁਣ ਉਹਦੀ ਮਜਬੂਰੀ ਹੋ ਸਕਦੀ ਆ ਨਾ ਹੁਣ ਤਾਂ ਉਹਦੀਆਂ ਮਜਬੂਰੀਆਂ ਹੋ ਗਈਆਂ ਜਦੋਂ ਮੈਂ 20-20 ਜਾਣੇ ਦੇ ਲੰਗਰ ਥੱਕਦੀ ਸੀ ਤੂੰ ਖੇਤਾਂ 'ਚ ਫਿਰਦਾ ਸੀ ਤੇ ਉਹ ਪੜ੍ਹਨਾ ਹੀ ਆਉਂਦਾ ਸੀਗਾ ਤੇ ਫਿਰ ਉਹ ਕਿਸੇ ਦੀਆਂ ਮਜਬੂਰੀਆਂ ਨਹੀਂ ਸੀ ਹੁਣ ਉਹ ਲੱਗ ਕੇ ਨੌਕਰੀ ਤੇ ਵੱਡਾ ਬਣ ਕੇ ਬਹਿ ਗਿਆ ਹੁਣ ਉਹ ਆਪਦੇ ਫੈਸਲੇ ਆਪ ਲੈਣ ਯੋਗਰਾ ਹੋ ਗਿਆ ਹੈ ਮੈਂ ਤਾਂ ਤੇਰੇ ਸਾਹਮਣੇ ਉਹ ਤੇ ਤੈਨੂੰ ਮੈਂ ਵੀ ਆਖਿਆ ਸੀ ਮਾਂ ਉਹ ਬਾਹਰ ਨਹੀਂ ਹੈਗਾ ਕੋਈ ਨਹੀਂ ਜਿਵੇਂ ਆਪਾਂ ਆਖਾਂਗੇ ਉਵੇਂ ਉਹ ਕਰ ਲੂਗਾ ਆ ਬਾਹਰ ਬਾਹਰ ਮੈਂ ਤਾਂ ਲੋਕਾਂ ਦੇ ਘਰਾਂ 'ਚ ਹੀ ਸੁਣਦੀ ਹੁੰਦੀ ਸੀਗੀ ਵੀ ਹਾਂ ਇਹ ਆਏ ਹੁੰਦਾ ਹੈਗਾ ਵੀ ਅਗਲਾ ਕਰਾ ਕੇ ਕੰਮ ਬਾਅਦ 'ਚ ਖੇਚ 'ਚ ਪਾ ਦਿੰਦਾ ਨੇ ਤਾਂ ਖੇਚ 'ਚ ਪਾ ਤਾ ਆਪਣਾ ਕਰਿਆ ਕਰਾਇਆ ਸਾਰਾ ਇੱਥੇ ਪਸ਼ੂਆਂ ਨਾਲ ਪਸ਼ੂ ਹੁੰਦੇ ਆਪਾਂ ਰਹਿ ਗਏ ਸਾਰਾ ਦਿਨ ਮੌਜਾਂ ਨਾਲ ਪੜ ਕੇ ਹੁਣ ਇਹ ਆਪਦੇ ਫੈਸਲੇ ਲੈਣ ਲੱਗ ਗਿਆ ਉਹ ਫੈਸਲੇ ਵਾਲੀ ਕਿਹੜੀ ਗੱਲ ਆ ਉਹ ਕਹਿੰਦਾ ਮੈਂ ਵਿਆਹ ਹਜੇ ਕਰਾਉਣਾ ਨਹੀਂ ਕੋਠੀ ਤਿਆਰ ਹੋ ਜਾਣਗੇ ਕਹਿੰਦਾ 2 ਰੁਪਏ ਜੁੜ ਜਾਣਗੇ ਸੈੱਟ ਹੋ ਜਾਊਗਾ ਮੈਂ
ਹੁਣ ਮੈਂ ਦੱਸ ਕੀ ਕਰਾਂ ਮੈਂ ਤਾਂ ਇਹ ਕਹਿਣੀ ਆ ਹੁਣ ਜਿਵੇਂ ਆਪਾਂ ਉਹਨੂੰ ਕਮਾ ਕਮਾ ਕੇ ਦਿੱਤਾ ਤੇ ਤੈਥੋਂ ਹੋਰ ਰੁਪਈਏ ਮੰਗਦਾ ਸੀਗਾ ਤੇ ਤੂੰ ਪਹਿਲਾਂ ਹਾਜ਼ਰ ਕਰਦਾ ਸੀਗਾ ਉਹਨੂੰ ਹੱਥ ਦੇ ਧਰੇ ਨੇ ਜਿਵੇਂ ਤੈਂ ਉਹਨਾਂ ਫੀਸਾਂ ਭਰੀਆਂ ਸਾਰਾ ਕੁਝ ਖਰਚੇ ਉੱਟੇ ਨੇ ਹੁਣ ਤੱਕ ਜਿਵੇਂ ਉਹਨੇ ਤੈਥੋਂ ਦਾ ਪਾ ਕੇ ਚੀਜ਼ਾਂ ਲੈਤੀਆਂ ਨੇ ਪਰ ਹੁਣ ਤੂੰ ਦਾ ਪਾ ਮੇਰੀ ਭੈਣ ਦੇ ਰਿਸ਼ਤੇ ਵਾਸਤੇ ਮੈਂ ਤੈਨੂੰ ਕਿਹੜਾ ਕਹਿਤਾ ਮੈਂ ਹੁਣ ਹਾਂ ਸੁਣਨਾ ਚਾਹੁੰਦੀ ਹਾਂ ਤੇਰੇ ਮੂੰਹ ਚੋਂ ਤੇ ਹਾਂ ਹੀ ਹੋਵੇ ਬਸ ਮੈਂ ਤੈਨੂੰ ਆਖਰੀ ਫੈਸਲਾ ਸੁਣਾਤਾ ਆਪਦਾ ਉਹ ਤੂੰ ਤਾਂ ਸੁਣਾਤਾ ਮੈਂ ਉਹਦੀਆਂ ਮਿੰਟਾਂ ਫੇਰ ਕਰਕੇ ਦੇਖ ਲੈਣਾ ਹੁਣ ਫੀਸਾਂ ਭਰਨਾ ਤਾਂ ਮੇਰਾ ਫਰਜ਼ ਬਣਦਾ ਸੀ ਉਹਦਾ ਮੈਨੂੰ ਨਹੀਂ ਪਤਾ ਮਿੰਟਾਂ ਕਰ ਚਾਹੇ ਕੁਛ ਕਰ ਹੁਣ ਤੱਕ ਉਹਨੇ ਪਗਾਈ ਹੈ ਤੇ ਹੁਣ ਤੂੰ ਪਗਾ ਆਪਦੀ ਮੈਂ ਚੱਲੀ ਲੈ ਮੈਂ ਤਾਂ ਹੁਣ ਬਜਾਲੇ ਫਸ ਗਿਆ ਕੀ ਕਰਾਂ ਨਾ ਉਧਰ ਆ ਨਾ ਉਧਰ ਜੇ ਪਤੰਦਰ ਉਹਨੂੰ ਕਹਿਣਾ ਤਾਂ ਉਹ ਨਹੀਂ ਗੱਲ ਮੰਨਦਾ ਉਧਰ ਹੋਏ ਮੇਰੇ ਮਗਰ ਪੈ ਰਹੀ ਅੱਗੇ ਤਾਂ ਹੁਣ ਤੂੰ ਮਨਾ ਮੈਂ ਦੱਸ ਕਿਵੇਂ ਮਨਾਵਾਂ ਉਹਨੂੰ ਉਹ ਕਿਹੜਾ ਕਿਹੜਾ ਆਉਨੇ ਬਈ ਆਉਨੇ ਆ ਕੀ ਹਾਲ ਨੇ ਬਈ ਉਹ ਕਿਵੇਂ ਜਗਦੀਪ ਵਧੀਆ ਬਾਈ ਮੈਨੂੰ ਤੇਰਾ ਮੋਟਰਸਾਈਕਲ ਚਾਹੀਦਾ ਸੀ ਮੋਟਰਸਾਈਕਲ ਚਾਹੀਦਾ ਸੀ ਮੋਟਰਸਾਈਕਲ ਤੂੰ ਐ ਕਰ ਉਹ ਖੜਾ ਕਰ ਦੂਜਾ ਖੜਾ ਕਰੇ ਡੀਲੈਕਸ ਤੇ ਮੈਂ ਲੈ ਕੇ ਜਾਣਾ ਹੈ ਤੂੰ ਉਹ ਲੈ ਜਾ ਕੋਈ ਗੱਲ ਨਹੀਂ ਲੈ ਜਾ ਲਿਆ ਦੇ ਬਾਹਰ ਕੱਢ ਕੇ ਬਾਹਰ ਕੱਢ ਕੇ ਲੈਵਾਂ ਚੱਲ ਲੈ ਆਉਣਾ ਮੈਂ ਯਾਰ ਅੱਜ ਮੈਨੂੰ ਲੱਗਦਾ ਮੈਂ ਹੀ ਲੇਟ ਹੋ ਗਿਆ ਚੱਲ ਹੁਣ ਮੋਟਰਸਾਈਕਲ ਹੀ ਫੜਾਉਣਾ ਪਊਗਾ ਪਾਲੀ ਬਾਈ ਆ ਮੋਟਰਸਾਈਕਲ ਖੜਾ ਤੇਰਾ ਅੰਦਰ ਲਾ ਲਈ ਨੀ ਵੀਰ ਪਾਲ ਸੁਣਾ ਨਹੀਂ ਕੋਈ ਗੱਲ ਜਿਹੜੀਆਂ ਤੇਰੇ ਨਾਲ ਕੁੜੀਆਂ ਟ੍ਰੇਨਿੰਗ ਤੇ ਜਾਂਦੀਆਂ ਨੇ ਕੋਈ ਸੁਣਾ ਉਹਨਾਂ ਦੀ ਗੱਲਬਾਤ ਕਦੇ ਦੱਸੇ ਹੀ ਨਹੀਂ ਕੁਛ ਆ ਕੇ ਵਧੀਆ ਦੀਦੀ ਬਸ ਉਹਨਾਂ ਦਾ ਕੀ ਸੁਣਨਾ ਤੁਸੀਂ ਨਾ ਕੀ ਹੋਇਆ ਤੂੰ ਆ ਢਿੱਲਾ ਜਿਹਾ ਬੋਲੀ ਜਾਂਦੀ ਹੈ ਨਹੀਂ ਨਹੀਂ ਉਹੀ ਲੱਗਦਾ ਤੁਹਾਨੂੰ ਮੇਰੇ ਨਾਲ ਅੱਜ ਕਰ ਰਿਹਾ ਕਿ ਜੀ ਨਹੀਂ ਲੱਗਦਾ ਮੈਨੂੰ ਐਂ ਜਿਹਾ ਲੱਗੀ ਜਾਂਦਾ ਇੱਧਰ ਨੂੰ ਤਾਂ ਪਰੇ ਮੈਂ ਚਲੀ ਜਾਂਦੀ ਲੈ ਮੈਨੂੰ ਤਾਂ ਗੱਲ ਕੁਛ ਹੋਰ ਲੱਗਦੀ ਹੈ ਨਾ ਨਾ ਗੱਲ ਤਾਂ ਕੀ ਹੋਣੀ ਆ ਮੈਂ ਵੀਰਪਾਲ ਦੱਸ ਤੂੰ ਸੁਣਾ ਨਾ ਕੋਈ ਗੱਲ ਤੂੰ ਤਾਂ ਜੁਨੀ ਕੰਧ ਵੀ ਨਹੀਂ ਬੈਠੀ ਮੈਨੂੰ ਦੋ ਦਿਨ ਹੋ ਗਏ ਤੇਰੇ ਮੂੰਹ ਕਣੀ ਦੇਖਦੀ ਨੂੰ ਵੀ ਐਂ ਜੇ ਕਿਉਂ ਰਹਿਣੀ ਹੈ ਨਹੀਂ ਨਹੀਂ ਦੀਦੀ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਪਰ ਤੁਸੀਂ ਮੈਨੂੰ ਸੱਚੀ ਗੱਲ ਦੱਸੋ ਵੀ ਤੁਸੀਂ ਵੀਰੇ ਨਾਲ ਕਿਉਂ ਲੜ ਰਹੇ ਸੀ ਭਲਾ ਕਦੋਂ ਲੜ ਰਹੀ ਸੀ ਮੈਂ ਮੈਨੂੰ ਸਭ ਪਤਾ ਦੀਦੀ ਮੇਰੇ ਕੋਲੋਂ ਗੱਲ ਲੁਕਾਉਣ ਦਾ ਕੋਈ ਫਾਇਦਾ ਨਹੀਂ ਹੈਗਾ ਸੱਚੀ ਸੱਚੀ ਗੱਲ ਦੱਸੋ ਵੀ ਕੀ ਹੋਇਆ ਸੀ ਕਿਉਂ ਲੜ ਰਹੇ ਸੀ ਬਾਈ ਨਾਲ ਕਦੋਂ ਵੀਰਪਾਲ ਤੈਨੂੰ ਤਾਂ ਉਹੀ ਕੋਈ ਗਲਤ ਫਹਿਮੀ ਹੋ ਗਈ ਦੀਦੀ ਮੈਨੂੰ ਤੁਸੀਂ ਐਂ ਦੱਸੋ ਵੀ ਮੈਂ ਕੋਈ ਜਵਾਕ ਆ ਜਾਂ ਮੈਨੂੰ ਸਮਝ ਨਹੀਂ ਕਿਸੇ ਗੱਲ ਦੀ ਵੀ ਜਿਹੜਾ ਮੈਨੂੰ ਪਤਾ ਹੀ ਨਹੀਂ ਲੱਗਦਾ ਲੈ ਵੀਰਪਾਲ ਜਦੋਂ ਮੈਂ ਤੈਨੂੰ ਕਹੀ ਨਹੀਂ ਆ ਮੈਂ ਤੇਰੀ ਭੈਣ ਆ ਤੇਰੇ ਕੋਲੋਂ ਥੋੜਾ ਕੁਛ ਲੁਕਾਉਂਗੀ ਕੁਛ ਨਹੀਂ ਹੋਇਆ ਉਹ ਤਾਂ ਬਸ ਉਹੀ ਸੀ ਮਾੜੀ ਮੋਟੀ ਗੱਲ ਮਾੜੀ ਮੋਟੀ ਕਿਉਂ ਗੱਲ ਸੀ ਥੋੜੇ ਜਗਦੀਪ ਦੀ ਗੱਲ ਸੀ ਮੈਨੂੰ ਸਭ ਪਤਾ ਮੈਂ ਸਾਰਾ ਕੁਝ ਸੁਣ ਲਿਆ
चल फिर वो तो हूं हाले माड़ी मोटी गल सी, कोई एडी वड्डी गल नहीं हैगी जिड्डी तू बना। दीदी बहुत वड्डी गल है जे सोचा जावे ता, तुसी तो उते किड्डियां किड्डियां गल्लां करदे सी, मान करदे सी कि साडी कही गल टालदा नहीं जां ऐ नहीं जां कुछ। हुण तुसी आप ही सोचो भी जे ए गल अपनी मम्मी नूं पता लगूगी किन्ने दुखी होणगे ओह भला। चल हाँ वीर भाल ये गल तो तेन हूँ, चल जो राज खुली गया चल मैं तेन दस भी दिनी हाँ भाई, मैं तो ना तेरे बाई दे सर ते रही, तेरा बाई कहता सी मैनू तो की पता सी उसने गल करी सी। हूँ दीदी उही गल ना, तुसी हले मम्मी को गल नहीं करनी सी, घट्टो घट पहले तुसी जगदीप नूं तो पुछ लेंदे भी की कहिंदा, ते मैं तो सुनू उदे दी कही जानी आ, तुसी कॉल कर रहे सी अके नहीं तेरा विआह करवाउणा विआह करवाउणा। ए बीरपाल आए सी अज तक ओह साथों बहर होए ही नहीं, हुण की पता की हो गया, रब जाने भाई की गल होई है। चल दीदी मैं ऐ नहीं कहती पर फिर भी मैनू ये गल सच्ची वधिया नहीं लगी हैगी। पर भाई मैनू कड़ा वधिया लगता, मेरा भी चेता औखा है हुण तैनू पता ही हैगा भी माँ कनी सोच के तो मैनू भी है, तेरे कनियों सोच के इदू दुखी हुन्नी आ। चल हूँ मैं तेरे नाल बीरे नाल करी है गल, खबर सारा कुछ ठीक ही हो जाए। दीदी मैं तो तुहानू पहले ही कहा सी पर तुसी कॉल कर गए। ओही गल जे कॉल करी तां ही दिन देखना पिया। चल वीरपाल एवें ना सोच बाला, सारा कुछ आप ही ठीक हो जूगा। सत श्री अकाल। सत श्री अकाल। होर चाची किवें आ? हां वधिया। अच्छा होर घरे ठीक है? हां हां वधिया जी, तुसी सुनाओ किवें हो? हां वधिया पुत। होर घरे ते ठीक है चाची सारे? वधिया पुत वधिया। करे आई काम धंधा? ਨੀ ਮਸਾਂ ਨੇ ਵੇੜ ਕੇ ਆਈਆਂ ਪੁੱਤ। ਅੱਛਾ ਅੱਗੇ ਤਾਂ ਆ ਜਾਂਦੀ ਸੀ, ਹੁਣ ਮੈਂ ਕਿਹਾ ਦੋ ਦਿਨ ਹੋ ਗਏ ਆਈ ਨਹੀਂ ਚਾਚੀ। ਕੁੜੇ ਦਿਨ ਛੋਟੇ ਨੇ, ਕੱਲੀ ਜਣੀ ਤਾਂ ਕੰਮ ਮਸਾਂ ਹੀ ਲੋਟ ਆਉਂਦਾ। ਅੱਛਾ ਤੇ ਸੁਖਦੀਪ ਤਾਂ ਠੀਕ ਹੈ ਚਾਚੀ? ਹਾਂ ਠੀਕ ਠਾਕ ਆ ਵਧੀਆ ਸੁਖਦੀਪ ਤਾਂ। ਅੱਛਾ ਹਾਂ ਕੁੜੇ ਰਣਦੀਪ ਜਗਦੀਪ ਆਇਆ ਫਿਰਦਾ, ਖੈਰ ਸੁੱਖ ਨਾਲ ਹੀ ਆਇਆ? ਹਾਂ ਚਾਚੀ ਖੈਰ ਸੁੱਖ ਨਾਲ ਹੀ ਆਇਆਗਾ, ਹੁਣੀ ਆ ਗਿਆ ਮਿਲਣ ਬਸ ਦੋ ਚਾਰ ਦਿਨ। ਅੱਛਾ ਕਿ ਵਿਆਹ ਵੂਹ ਦੀ ਤਿਆਰੀ ਹੈ? ਨਾ ਨਾ ਚਾਚੀ ਵਿਆਹ ਦੀ ਤਾਂ ਕਾਹਨੂੰ ਤਿਆਰੀ ਆ, ਫਿਰ ਤੁਹਾਨੂੰ ਪਤਾ ਨਾ ਲੱਗਦਾ ਜੇ ਵਿਆਹ ਦੀ ਕੋਈ ਗੱਲ ਹੁੰਦੀ। ਅੱਛਾ ਹਾਂ ਇਹੋ ਜਿਹੀ ਤਾਂ ਕਾਹਨੂੰ ਗੱਲ ਆ ਕੋਈ ਚਾਚੀ। ਚਲ ਇਹ ਗੱਲਾਂ ਛੱਡੋ ਤੁਸੀਂ, ਹੋਰ ਦੱਸੋ ਆਂਟੀ ਠੀਕ ਠਾਕ ਹੋ? ਹਾਂ ਪੁੱਤ ਠੀਕ ਠਾਕ ਹੈ। ਹੈ ਵੀਰਪਾਲ ਕੱਲ ਤੂੰ ਸੁੱਖੀ ਨਾਲ ਆਈ ਸੀ? ਹਾਂ ਹਾਂ ਆਂਟੀ ਸੁੱਖੀ ਨਾਲ ਹੀ ਆਈ ਸੀ। ਅੱਛਾ ਕਿਵੇਂ ਲੱਗਿਆ ਤੈਨੂੰ ਮੇਰਾ ਪੁੱਤ? ਵਧੀਆ ਹੈ। हाँ कुड़े रणदीप। हाँ चाची बोल। मैं ता तेरी भैन बाल ही प्यारी लगती है, ऐ जी करदा मैं ता आपदी नूह बना ला। ला चाची ए केड़ी गल करदी है, किथे तेरा मुंडा ते किथे मेरी भैन? क्यों कुड़े मेरे मुंडे नु की होया? नहीं चाची तेरे हाँ। मुंडे दा ते मेरी भैन दा कोई मेल नहीं हैगा। तू आए ता दस दे मेरे मुंडे नु होया की है। चाची मैं तेनू एक बारी कहता भी मैं तेनू सौ दी एक गल सुनाती ते तेरी तेरे मुंडे दा ते मेरी भैन दा कोई मेल नहीं, इदू मुड़ के गल ना करी चाची। नहीं तू मैनू आए दस पहला बिंदे चिट्टे कह रहे तेरे मुंडे का की मेल है, मेरे मुंडे च की कमी है, तू मैनू आए दस पहला। तेनू तो आए है असि सारा टब्बर सियाना, होर तो कोई पागल ही तुरे फिरदा कमला। मैं कदों आख्या चाची भी कोई पागल तुरे फिरदा, तू तो समा सियानी है नाले बड़ी है, मैं तेनू कदों ये गल कही है? नहीं तेनू कोई ज्यादा माड़ा है कोई ज्यादा हकार है? तू चुप कर जा। मैं की कहा वीरपाल, मैं तो एक गल ही कही है चाची ने सौ सुना ना। मेरा मुंडा तो अजे कल का जवाक है, मेरे मुंडे नु कड़ा कोई रिश्ता नहीं हुंदा, मेरे मुंडे तो मांगर मांगर फिर दिया ने गया। ओहो ले ला चाची हाँ। फिर मेरे नाल सारा दिन हकार ते निकल करी थी हुंदी की आंटी। चल कोई नहीं, क्यों एवें गुस्सा कर दियो तुसी? किवें घरे आई दी बेइज्जती कर दिया ने, किवें हकारिया फिरदा सारा टब्बर। ले फिर की गल सी दीदी, तुसी प्यार नाल समझा दिंदे? ਨਹੀਂ ਇਹ ਵੱਡੀ ਬਣੀ ਫਿਰਦੀ ਆ ਰਿਸ਼ਤੇ ਵਾਲੀ, ਪਿਆਰ ਨਾਲ ਸਮਝਾ ਦਿੰਦੀ ਇਹਨੂੰ ਮੈਂ। ਇਹਦਾ ਮੁੰਡਾ ਤਾਂ ਸਾਰਾ ਦਿਨ ਡੱਕਿਆ ਰਹਿੰਦਾ ਨਸ਼ੇ 'ਚੋਂ, ਕਿਸੇ ਵੇਲੇ ਅੱਖ ਨਹੀਂ ਖੋਲਦਾ, ਐਂ ਨਹੀਂ ਪਤਾ ਲੱਗਦਾ ਵੀ ਦਿਨ ਹੈ ਕਿ ਰਾਤ ਹੈ, ਹਲੇ ਇਹ ਗੱਲਾਂ ਮਾਰਦੀ ਆ ਵੱਡੀਆਂ। ਲੈ ਦੀਦੀ ਕੱਲ੍ਹ ਮੈਨੂੰ ਤਾਂ ਵਧੀਆ ਲੈ ਕੇ ਆਇਆ। ਹਾਂ ਵਧੀਆ ਲੈ ਕੇ ਆਇਆ, ਮੈਂ ਤੈਨੂੰ ਆਖਿਆ ਨਹੀਂ ਸੀ? ਮੈਂ ਕਿਹਾ ਸਾਫ਼ ਸਬੂਤ ਆ ਗਈ ਤਾਂ ਚੰਗੀ ਆ, ਤੂੰ ਘਰੇ ਜਾੜ ਕਰ ਲੈ। ਉਹ ਤਾਂ ਗੱਲ ਤੁਹਾਡੀ ਠੀਕ ਆ। ਆਹੋ ਭਾਲਦੀ ਆ ਰਿਸ਼ਤਾ ਉਹੀ ਕਰਦੀ ਆ ਚਾਂਬਲੀ, ਇਹ ਤੈਨੂੰ ਪਤਾ ਨਹੀਂ ਇਹ ਤਾਂ ਬਾਲਾ ਬੋਲਦੀ ਹੈਗੀ, ਨਾ ਇਹ ਘੱਟ ਆ ਤੇ ਨਾ ਇਹਦਾ ਮੁੰਡਾ, ਇਹ ਤਾਂ ਦੋਨੇ ਮਾਂ ਪੁੱਤ ਨਹੀਂ ਘੱਟ ਹੈਗੇ, ਹਲੇ ਭਾਲਦੀ ਆ ਮੇਰੀ ਭੈਣ ਦੇ ਰਿਸ਼ਤੇ। ਚੱਲ ਵੀਰ ਭਲ ਕੋਈ ਕੰਮ ਕਰੀਏ, ਕੀ ਇਹ ਮੂੰਹ ਲੱਗਣਾ ਅੱਜ ਤਾਂ ਉਹੀ ਮੂਡ ਖਰਾਬ ਹੋਇਆ ਪਿਆ ਤੜਕੇ ਦਾ ਹੀ। ਟਾਈਮ ਲੱਗਦਾ ਯਾਰ।